हाँ जी स्टूडेंट्स, अज आप करना आ पाठ 12 जमात 8वीं चैप्टर का नाम हैगा पंजाब दा सुपन साज डॉक्टर महिंदर सिंह रंधावा। उगे विज्ञानी कला अते साहित्य दे रसइए डॉक्टर महिंदर सिंह रंधावा एक बहुपक्षी प्रतिभा दे मालक सन। उन्होंने साहित्य सभ्याचार ते ज्ञान विज्ञान नाल संबंधित बहुत सारिया पुस्तकां लिखिया। अनेक उच्चिया पदवियों उत्ते सुशोभित रहन सदका उन्होंने तजर्बे मतलब एक्सपीरियंस का घेरा भी काफ़ी विशाल सी। रंधावा के मन अंदर एक विशाल पंजाब वसया होया सी। उन्होंने पंजाब की खलकत नाल, खलकत मतलब कि पंजाब के माहौल दे नाल, पंजाब के रहन सहन के नाल, इतों की हर वस्तु और इतों की मिट्टी नाल दिलों मुहब्बत सी। रंधावा जी खुद एक विज्ञानी सन। उन्होंने लोग गीत इकट्ठे करन वेले भी अपनी इस विज्ञानिक सोझी नूं अपनाया। लोग गीतां नूं एकत्र मतलब इकट्ठा करन लई लोकां नाल सीधा मेल मिलाप रखिया। लोगों तो उन्हां दी बोली विच उन्हां दे कार्ज खेत्र विच विचर के गीतां नूं सुणिया ते बिना किसी अक्खर दे वाधे घाटे जां भाषाई सोध दे इन्हां गीतां नूं संभालिया। डॉक्टर महिंदर सिंह रंधावा नूं पता सी कि लोगों तो उन्हां दे कार्ज खेत्र विच उन्हां दी अपनी ठेड़ ते ठुकदार स्थानिक भाषा विच एकत्र कीते गीतां दी महत्ता समां पा के किन्नी वध जांदी है। कार्ज खेत्र जां जिहड़ा काम इंसान करदा ओह वाला कार्ज खेत्र। इसे लिए उन्होंने पंजाब हिमाचल प्रदेश कांगड़ा कुल्लू ते हरियाणा के लोग गीत उत्थों के लोगों नाल मिल के उन्होंने अंदाज विच ही लिखे। पंजाब के लोग गीत, कुल्लू के लोग गीत, कांगड़ा के लोग गीत ते हरियाणा के लोग गीत डॉक्टर रंधावा दियां सदा याद रखने वाली पुस्तकां हन। डॉक्टर रंधावा का जन्म 2 फरवरी 1909 ईस्वी में सरदार शेर सिंह जी के घर जीरा विखे होया। जीरा मतलब पिंड का नाम आ जीरा। उन्हां दा जद्दी पिंड बोदला जिला हुशियारपुर है। 1924 खालसा हाई स्कूल मुक्तसर तो 10वीं ते गौरमेंट कॉलेज लाहौर तो 1930 ईस्वी एम एस सी करन पिछों 1934 ईस्वी लंडनों आई सी एस सी की प्रतियोगिता पास की। इस पिछों आप उत्तर प्रदेश, दिल्ली, हरियाणा ते पंजाब विच वक्खो वक्ख उच्चे अहुदिआं उत्ते काम करदे रहे ते फिर आप नूं चंडीगढ़ दा मुख कमिश्नर लाया गया। बाद विच इक अरसे मतलब कि एक लंबे समय बाद लई आप पंजाब खेतीबाड़ी यूनिवर्सिटी लुधियाना दे उप कुलपति बने। आप वल्लों बनस्पति विज्ञान दे संबंध विच कीती खोज उत्ते पंजाब यूनिवर्सिटी चंडीगढ़ वालों आप नूं डॉक्टरेट की डिग्री प्रदान की गई। डॉक्टर मतलब PhD की डिग्री। जदों आप पंजाब दे विकास कमिश्नर बने तो उदों तो ही दृढ़ इरादा कर लिया सी कि पंजाब दे पिंडां नूं अजिहे बना देंगा जिथे खेतों में ट्रैक्टर फप फप मतलब कि ट्रैक्टर की आवाज़ जिमें होंगी है फप फप करने वाली उमें करते फिरन। ट्यूबवैल खेतों को पानी नाल सिंजते होन। किसानों में नवे विज्ञानिक ढंग नाल खेती करन दी सूझ होवे। खेतों में ही उन्हां दे सुंदर फुलां नाल सजे घर होन। हर घर में मशीनों की मुरम्मत दी सहूलतां होन ते लोक रसायनिक खादा जिहड़ियां कि खेतों में पाईआं जांदियां खादा अते खेती के उन्नत ढंगां दे गुण अते वरतों जाणदे होन। खेतीबाड़ी दी उन्नति लई आपने खेती की महानता समझा। इसे करके भारत में खेतीबाड़ी यूनिवर्सिटी स्थापित करन दी प्रेरणा देण लई भी आप ही सन। खेतीबाड़ी में नवीआं खोजां ते इन्हां तों प्राप्त सिट्टिआं नूं किसानां तक पहुँचाउण लई आपने विशेष स्कीमां बणाईआं जिन्हां विच घनी खेती जिला प्रोग्राम, घनी खेती इलाका प्रोग्राम, घनी मतलब कि संघनी विशेष खेती रेडियो प्रोग्राम अते खेती साहित्य की सिरजना प्रसार है। जदों इन्हां नूं खेतीबाड़ी यूनिवर्सिटी लुधियाना की बागडोर संभाली और तो किसानों वाले विशेष ध्यान दिता जाण लगा। उन्नत खेती के ढंगां की सिखलाई देने लई विशेष ध्यान दिता जाण लगा। उन्होंने उन्नत खेती के ढंगां की सिखलाई देने लई विशेष पंजाब, हरियाणा, हिमाचल प्रदेश, दिल्ली और यूपी के पिंडां दे विकास का सेरा आप दे सिर बजदा है। भारतीय खेतीबाड़ी, पशु पालन ते फलां फुलां की खोज अते विकास के खेत्र विच डॉक्टर रंधावा ने वड्डा योगदान पाया। वह जिस पदवी उत्ते भी रहे बड़ी सुहिरदता ते दृढ़ता नाल काम करते रहे। वह दुआबे की ठेठ पंजाबी बोलते हैं। ठेठ मतलब कि गूढ़ी पंजाबी बोलते हैं। आलस नूं कदे अपने नेड़े नहीं आउण दिंदे सन। आलस मतलब कि सुस्ती नूं कदे भी अपने नेड़े नहीं आउण दिंदे सन। उन्हां विच अपने सहयोगियों पासों डट के काम लैण दा हुनर सी। शायद ही जिंदगी विच उन्हां ने किसे नूं नजायज़ सज़ा दित्ती होवे। कलाकारां, लेखकां ते बुद्धिजीवियों की वह विशेष कदर करदे सन। जिथों तक हो सके उन्हां दी पूरी मदद करदे सन। कलाकारां दीआं कलाकृतां खरीदण लई उन्हां
ਨੇ ਲੋਕਾਂ ਨੂੰ ਪ੍ਰੇਰਿਆ। ਲੇਖਕਾਂ ਗਾਇਕਾਂ ਅਤੇ ਬੁੱਧੀਜੀਵੀਆਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਿੱਤੇ। ਬੁੱਧੀਜੀਵੀ ਜਿਹੜੇ ਕਿ ਬਹੁਤ ਇੰਟੈਲੀਜੈਂਟ ਹੁੰਦੇ ਆ, ਉਹਨਾਂ ਨੇ ਆਪਣੇ ਆਖਰੀ ਸਾਲਾਂ ਵਿੱਚ ਭਾਰਤੀ ਖੇਤੀ ਦਾ ਇਤਿਹਾਸ 4 ਜਿਲਦਾਂ ਵਿੱਚ ਲਿਖਿਆ, ਜਿਹੜਾ ਕਿ ਅਸਲ ਵਿੱਚ ਭਾਰਤੀ ਖੇਤੀ ਦਾ ਸਭ ਤੋਂ ਪ੍ਰਮਾਣਿਕ ਇਤਿਹਾਸ ਆਖਿਆ ਜਾ ਸਕਦਾ ਹੈ। ਰੰਧਾਵਾ ਜੀ ਮਿਹਨਤ ਦੇ ਕਦਰਦਾਨ ਸਨ। ਉਹਨਾਂ ਨੂੰ ਅਹਿਸਾਸ ਸੀ ਕਿ ਪੰਜਾਬ ਦਾ ਜ਼ਿਮੀਦਾਰ ਮਿਹਨਤ ਬਹੁਤ ਕਰਦਾ ਪਰ ਉਸਦੇ ਪੱਲੇ ਕੁਝ ਵੀ ਨਹੀਂ ਪੈਂਦਾ। ਰੰਧਾਵਾ ਜੀ ਦਾ ਇਹ ਕਹਿਣਾ ਸੱਚ ਸੀ ਕਿ ਪੰਜਾਬ ਵਿੱਚ ਖੁਸ਼ਹਾਲੀ ਤਾਂ ਆਵੇਗੀ ਜੇ ਇਸ ਦਾ ਜ਼ਿਮੀਦਾਰ ਖੁਸ਼ਹਾਲ ਹੋਵੇਗਾ। ਜਿੰਨੀ ਦੇਰ ਡਾਕਟਰ ਰੰਧਾਵਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਾਈਸ ਚਾਂਸਲਰ ਰਹੇ, ਉਹਨਾਂ ਨੇ ਪੰਜਾਬ ਦੇ ਕਿਸਾਨ ਦੀ ਭਰਪੂਰ ਸੇਵਾ ਕੀਤੀ। ਖੇਤਾਂ ਨੂੰ ਵਾਹੁਣ ਦੇ ਵਿਗਿਆਨਿਕ ਢੰਗ, ਬੀਜਾਂ ਦੇ ਵਿਗਿਆਨਿਕ ਢੰਗ, ਫਸਲਾਂ ਨੂੰ ਖਾਦਾਂ ਪਾਉਣ ਅਤੇ ਕੀੜਿਆਂ ਤੋਂ ਬਚਾਉਣ ਲਈ ਕੀੜੇਮਾਰ ਦਵਾਈਆਂ ਛਿੜਕਣ ਦੇ ਢੰਗ ਦੱਸਣ ਲਈ ਯੂਨੀਵਰਸਿਟੀ ਵਿੱਚ ਇੱਕ ਵਿਭਾਗ ਕਾਇਮ ਕੀਤਾ। ਇਹ ਵਿਭਾਗ ਫਸਲਾਂ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਦੇਣ ਵਾਲਾ ਸਾਹਿਤ ਛਾਪ ਕੇ ਕਿਸਾਨਾਂ ਵਿੱਚ ਮੁਫਤ ਵੰਡਦਾ ਹੈ। ਰੰਧਾਵਾ ਜੀ ਦੀਆਂ ਕੋਸ਼ਿਸ਼ਾਂ ਨਾਲ ਹੀ ਹੁਣ ਤੱਕ ਖੇਤੀਬਾੜੀ ਦੇ ਮਾਹਰ, ਕਿਸਾਨ ਮਾਹਰ ਜਿਹੜੇ ਕਿ ਕਿਸੇ ਚੀਜ਼ 'ਚ ਮੁਹਾਰਤ ਰੱਖਦੇ ਹੋਣ, ਕਿਸਾਨ ਮੇਲੇ ਲਾ ਕੇ ਜ਼ਿਮੀਦਾਰਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਅਮਲੀ ਰੂਪ ਵਿੱਚ ਹਾਜ਼ਰ ਹੁੰਦੇ ਹਨ। ਜ਼ਿਮੀਦਾਰ ਦੀ ਆਮਦਨ ਵਧਾਉਣ ਲਈ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਕਿੱਤਿਆਂ ਦੀ ਸਿਖਲਾਈ ਵੀ ਮੁਫਤ ਦਿੱਤੀ ਜਾਂਦੀ ਹੈ। ਰੰਧਾਵਾ ਜੀ ਦੀ ਸ਼ਖਸੀਅਤ ਦਾ ਦੂਜਾ ਅਹਿਮ ਪੱਖ ਪੰਜਾਬ ਦੇ ਸੱਭਿਆਚਾਰ ਅਤੇ ਸਾਹਿਤ ਦੀ ਪ੍ਰਫੁੱਲਤਾ ਨਾਲ ਜੁੜਿਆ ਹੋਇਆ ਹੈ। ਪ੍ਰਫੁੱਲਤਾ ਮਤਲਬ ਕਿ ਵਿਕਾਸ ਅਤੇ ਉੱਨਤੀ ਨਾਲ ਜੁੜਿਆ ਹੋਇਆ ਹੈ। ਰੰਧਾਵਾ ਜੀ ਇਸ ਪ੍ਰਭਾਵ ਬਾਰੇ ਸਪੱਸ਼ਟ ਸਨ ਕਿ ਪੱਛਮ ਦੀ ਰੋਸ਼ਨੀ ਪੰਜਾਬ ਦੇ ਘਰਾਂ ਦੀਆਂ ਅੰਦਰਲੀਆਂ ਨੁੱਕਰਾਂ ਤੱਕ ਪਹੁੰਚ ਰਹੀ ਹੈ। ਉਹਨਾਂ ਨੂੰ ਵਿਸ਼ਵਾਸ ਹੋ ਗਿਆ ਸੀ ਕਿ ਚੱਕੀ, ਚਿਮਟਾ, ਚਰਖਾ, ਪੀੜ੍ਹੀਆਂ ਅਤੇ ਮੂੜੇ ਛੇਤੀ ਛੇਤੀ ਸਾਡੀ ਜ਼ਿੰਦਗੀ ਵਿੱਚੋਂ ਨਿਕਲ ਜਾਣਗੇ। ਕਹਿਣ ਦਾ ਮਤਲਬ ਕਿ ਰੰਧਾਵਾ ਜੀ ਨੂੰ ਇਸ ਗੱਲ ਦਾ ਪਹਿਲਾਂ ਤੋਂ ਹੀ ਪਤਾ ਲੱਗ ਗਿਆ ਸੀਗਾ ਕਿ ਜਿਹੜਾ ਪੱਛਮੀਕਰਨ ਆ, ਪੱਛਮੀਕਰਨ ਮਤਲਬ ਕਿ ਜਿਹੜਾ ਬਾਹਰਲੇ ਦੇਸ਼ਾਂ ਦਾ ਰਹਿਣ ਸਹਿਣ ਆ, ਉਹ ਸਾਡੇ ਪੰਜਾਬ ਦੇ ਲੋਕਾਂ ਉੱਤੇ ਹਾਵੀ ਹੋ ਰਿਹਾ ਵਾ। ਤਾਂ ਹੀ ਉਹਨਾਂ ਨੇ ਕਿਹਾ ਸੀ ਕਿ ਸਾਡੇ ਜਿਹੜੇ ਪੰਜਾਬ ਵਿੱਚੋਂ ਆ, ਚੱਕੀਏ, ਚਿਮਟਾ, ਚਰਖਾ, ਪੀੜ੍ਹੀਆਂ ਅਤੇ ਮੂੜੇ ਛੇਤੀ ਛੇਤੀ ਸਾਡੀ ਜ਼ਿੰਦਗੀ ਵਿੱਚੋਂ ਨਿਕਲ ਜਾਣਗੇ ਅਤੇ ਜੇ ਇਹ ਲਾਪਰਵਾਹੀ ਵਿੱਚ ਅਲੋਪ ਹੋ ਗਏ ਤਾਂ ਪੰਜਾਬੀਆਂ ਦਾ ਅਮੀਰ ਵਿਰਸਾ ਅਲੋਪ ਹੋ ਜਾਵੇਗਾ। ਅਲੋਪ ਮਤਲਬ ਕਿ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਵੇਗਾ। ਆਪਣੇ ਅਮੀਰ ਸੱਭਿਆਚਾਰ ਨੂੰ ਸੰਭਾਲਣ ਲਈ ਡਾਕਟਰ ਰੰਧਾਵਾ ਨੇ ਵਿਸ਼ੇਸ਼ ਉਪਰਾਲੇ ਕੀਤੇ। ਵੱਡੇ ਵੱਡੇ ਪਿੰਡਾਂ ਵਿੱਚ ਪੇਂਡੂ ਅਜਾਇਬ ਘਰ ਬਣਵਾਏ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਪੇਂਡੂ ਸੱਭਿਆਚਾਰ ਦਾ ਜਿਉਂਦਾ ਜਾਗਦਾ ਅਜਾਇਬ ਘਰ ਬਣਵਾਇਆ। ਇਸ ਅਜਾਇਬ ਘਰ ਦੀ ਨਿਗਰਾਨੀ ਉਹ ਆਪ ਕਰਦੇ ਰਹੇ। ਪਿੰਡਾਂ ਵਿੱਚ ਵਰਤੀਆਂ ਜਾਂਦੀਆਂ ਰਸੋਈ ਦੀਆਂ ਚੀਜ਼ਾਂ, ਥਾਲ, ਕੌਲੇ, ਗਲਾਸ, ਛੰਨੇ ਅਤੇ ਮਿੱਟੀ ਦੀਆਂ ਟਿੰਡਾਂ, ਚਵੱਕਲੀ ਅਤੇ ਬੈੜ ਆਦਿ ਤੋਂ ਲੈ ਕੇ ਪੇਂਡੂ ਸਵਾਣੀਆਂ ਦੀਆਂ ਹੱਥੀਂ ਤਿਆਰ ਕੀਤੀਆਂ ਦਰੀਆਂ, ਫੁਲਕਾਰੀਆਂ ਅਤੇ ਬਾਗ ਇਸ ਅਜਾਇਬ ਘਰ ਦੇ ਭੰਡਾਰ ਸਨ। ਆਉਣ ਵਾਲੇ ਸਮਿਆਂ ਵਿੱਚ ਪੰਜਾਬ ਭਾਵੇਂ ਕਿੰਨਾ ਵੀ ਬਦਲ ਜਾਵੇ ਪਰ ਪੁਰਾਣੇ ਪੰਜਾਬ ਦਾ ਚਿਹਰਾ ਮੂਹਰਾ ਵੇਖਣ ਲਈ ਇਹ ਅਜਾਇਬ ਘਰ ਜੋ ਅਮੀਰ ਸੱਭਿਆਚਾਰਕ ਵਿਰਸੇ ਨੂੰ ਸੰਭਾਲੀ ਬੈਠਾ ਨਾਨਕਸ਼ਾਹ ਇੱਟਾਂ ਦਾ ਬਣਿਆ ਹੈ, ਸ਼ੀਸ਼ੇ ਦਾ ਕੰਮ ਕਰੇਗਾ। ਜਦ ਡਾਕਟਰ ਰੰਧਾਵਾ ਟ੍ਰਿਬਿਊਨ ਦੇ ਟਰੱਸਟੀ ਬਣੇ ਤਾਂ ਉਹਨਾਂ ਨੇ ਆਪਣੇ ਸੁਪਨੇ ਨੂੰ ਸਾਕਾਰ ਕਰਨ ਲਈ ਪੰਜਾਬੀ ਦੀ ਰੋਜ਼ਾਨਾ ਅਖਬਾਰ ਪੰਜਾਬੀ ਟ੍ਰਿਬਿਊਨ ਆਰੰਭ ਕਰਵਾਈ ਅਤੇ ਪੰਜਾਬੀ ਦੇ ਲੱਖਾਂ ਪਾਠਕ ਪੈਦਾ ਕਰਕੇ ਪੰਜਾਬੀ ਬੋਲੀ ਦੀ ਅਹਿਮ ਸੇਵਾ ਕੀਤੀ। ਪੰਜਾਬੀ ਬੋਲੀ ਨਾਲ ਉਹ ਕਿੰਨਾ ਪਿਆਰ ਕਰਦੇ ਸਨ ਇਹ ਇਸ ਗੱਲ ਤੋਂ ਸਪੱਸ਼ਟ ਹੈ ਕਿ ਉਹ ਅੰਗਰੇਜ਼ੀ ਬੋਲਣ ਦੀ ਮੁਹਾਰਤ ਹੋਣ ਦੇ ਬਾਵਜੂਦ ਵੀ ਆਪਣੇ ਘਰ ਦੇ ਦੋਸਤਾਂ ਮਿੱਤਰਾਂ ਨਾਲ ਸਦਾ ਪੰਜਾਬੀ ਵਿੱਚ ਹੀ ਗੱਲਬਾਤ ਕਰਦੇ। ਜੇ ਕਿਸੇ ਇੰਟਰਵਿਊ ਸਮੇਂ ਕੋਈ ਉਮੀਦਵਾਰ ਅੰਗਰੇਜ਼ੀ ਵਿੱਚ ਜਵਾਬ ਦਿੰਦਾ ਤਾਂ ਉਸਨੂੰ ਪੰਜਾਬੀ ਵਿੱਚ ਹੀ ਜਵਾਬ ਦੇਣ ਲਈ ਕਹਿੰਦੇ। ਉਹ ਕਹਿੰਦੇ ਸਨ ਕਿ ਆਪਣੀ ਮਾਤ ਭਾਸ਼ਾ ਤੋਂ ਵਧੀਆ ਕੋਈ ਹੋਰ ਬੋਲੀ ਨਹੀਂ ਹੁੰਦੀ। ਇਹ ਮਾਤ ਬੋਲੀ ਹੀ ਹੁੰਦੀ ਹੈ ਜਿਸ ਵਿੱਚ ਆਦਮੀ ਸਭ ਤੋਂ ਸਹਿਜ ਅਤੇ ਸੌਖ ਨਾਲ ਆਪਣੇ ਦਿਲ ਦੀ ਗੱਲ ਦੂਜੇ ਤੱਕ ਪਹੁੰਚਾ ਸਕਦਾ ਹੈ। ਜੇ ਚੰਡੀਗੜ੍ਹ ਅੱਜ ਇੰਨਾ ਸੋਹਣਾ ਹੈ ਤਾਂ ਡਾਕਟਰ ਰੰਧਾਵਾ ਦਾ ਫੁੱਲ ਬੂਟਿਆਂ ਅਤੇ ਸੋਹਣੇ ਦਰੱਖਤਾਂ ਨਾਲ ਪਿਆਰ ਦੇ ਸਦਕਾ ਹੀ ਹੈ। ਚੰਡੀਗੜ੍ਹ ਦੇ ਰੋਜ਼ ਗਾਰਡਨ ਵਿੱਚ 1000 ਤੋਂ ਵੱਧ ਗੁਲਾਬ ਦੇ ਫੁੱਲਾਂ ਦੀਆਂ ਵਨਗੀਆਂ ਹਨ ਜਿਹੜੀਆਂ ਦੂਜੇ ਮੁਲਕਾਂ ਅਤੇ ਰਾਜਾਂ ਤੋਂ ਉਚੇਚੇ ਤੌਰ 'ਤੇ ਮੰਗਵਾਈਆਂ ਗਈਆਂ ਹਨ। ਚੰਡੀਗੜ੍ਹ ਦੀਆਂ ਸੜਕਾਂ ਦੇ ਦੋਹੇ ਪਾਸੇ ਲਾਉਣ ਲਈ ਸਜਾਵਟੀ ਬੂਟੇ ਅਤੇ ਦਰੱਖਤ ਦੂਰ ਦੁਰਾਡਿਆਂ ਧਰਤੀਆਂ ਤੋਂ ਮੰਗਵਾਏ ਗਏ ਹਨ। ਡਾਕਟਰ ਰੰਧਾਵਾ ਵੱਲੋਂ ਚੰਡੀਗੜ੍ਹ ਦੇ ਸੈਕਟਰ 10 ਵਿੱਚ ਬਣਾਈ ਵੱਡੇ ਵੱਡੇ ਕਲਾਕਾਰਾਂ ਦੀਆਂ ਕਲਾ ਕਿਰਤਾਂ ਦੀ ਪ੍ਰਦਰਸ਼ਨੀ ਆਮ ਦਰਸ਼ਕ ਨੂੰ ਕੀ ਲੈਂਦੀ ਹੈ। ਸਮੇਂ ਸਮੇਂ ਚਿੱਤਰਾਂ ਦੀ ਨੁਮਾਇਸ਼ ਲਾਉਣ ਲਈ ਇੱਕ ਵਿਸ਼ੇਸ਼ ਹਾਲ ਬਣਾਇਆ ਗਿਆ ਹੈ ਜਿੱਥੇ ਕਿਸੇ ਨਾ ਕਿਸੇ ਕਲਾਕਾਰ ਦੀਆਂ ਪੇਂਟਿੰਗਸ ਦੀ ਨੁਮਾਇਸ਼ ਲੱਗੀ ਹੀ ਰਹਿੰਦੀ ਹੈ। ਰੰਧਾਵਾ ਸਾਹਿਬ ਦੇ ਯਤਨਾਂ ਅਤੇ ਪ੍ਰੇਰਨਾ ਸਦਕਾ ਹੀ ਕਲਾਕਾਰਾਂ ਨੂੰ ਉਤਸ਼ਾਹ ਦੇਣ ਲਈ ਉਹਨਾਂ ਦੀਆਂ ਕਲਾਕ੍ਰਿਤਾਂ ਨੂੰ ਖਰੀਦ ਕੇ ਸਰਕਾਰੀ ਦਫ਼ਤਰਾਂ ਅਤੇ ਅਮੀਰ ਲੋਕਾਂ ਦੇ ਘਰਾਂ ਵਿੱਚ ਸਜਾਇਆ ਜਾਂਦਾ ਹੈ। ਰੋਜ਼ ਗਾਰਡਨ ਦੇ ਉੱਤਰ ਵਾਲੇ ਹਿੱਸੇ ਵਿੱਚ ਪੰਜਾਬ ਦੇ ਸਾਹਿਤਕਾਰਾਂ, ਨਾਟਕਕਾਰਾਂ ਅਤੇ ਕਲਾਕਾਰਾਂ ਦੀਆਂ ਸ਼ਖਸੀਅਤਾਂ ਨੂੰ ਉੱਚਾ ਚੁੱਕਣ ਲਈ ਪੰਜਾਬ ਕਲਾ ਪ੍ਰੀਸ਼ਦ ਨਾਂ ਦੀ ਇੱਕ ਸੰਸਥਾ ਕਾਇਮ ਕੀਤੀ। ਜਿੱਥੇ ਕੋਮਲ ਕਲਾਵਾਂ ਨਾਲ ਜੁੜਨ ਵਾਲੇ ਲੋਕ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰਕੇ ਆਪਣੇ ਤਜਰਬਿਆਂ ਨੂੰ ਅਮੀਰ ਬਣਾ ਸਕਣ। ਸਾਡਾ ਮਹਿੰਦਰ ਸਿੰਘ ਰੰਧਾਵਾ ਇਸ ਕਲਾ ਪ੍ਰੀਸ਼ਦ ਦੇ ਪਹਿਲੇ ਪ੍ਰਧਾਨ ਬਣੇ। ਉਹਨਾਂ ਪੁਰਾਣੀ ਅਤੇ ਨਵੀਂ ਪੀੜ੍ਹੀ ਦੇ ਹਜ਼ਾਰਾਂ ਕਲਾਕਾਰਾਂ ਨੂੰ ਉਤਸ਼ਾਹ ਦੇ ਕੇ ਉਹਨਾਂ ਦੀ ਕਲਾ ਦੀ ਕਦਰ ਕੀਤੀ ਅਤੇ ਆਮ ਲੋਕਾਂ ਦੀ ਪਹੁੰਚ ਦੇ ਕਾਬਲ ਬਣਾਇਆ। ਉਹਨਾਂ ਦੀ ਯਾਦ ਵਿੱਚ ਰੰਧਾਵਾ ਆਡੀਟੋਰੀਅਮ ਬਣਾਇਆ ਗਿਆ। ਪੰਜਾਬ ਦੀ ਧਰਤੀ ਨੂੰ ਥਾਂ ਪਿਆਰ
प्यार करन वाले ते इन्नी विशाल सोच वाले डॉक्टर महिंदर सिंह रंधावा अचानक दिल की हरकत बंद हो जाने करके 3 मार्च 1986 में सदा लिए विछोड़ा दे गए, पर आने वाली पीढ़ियां डॉक्टर रंधावा के कम्मां दियां ऋणी रहणगियां।